ਜੀ ਹੁਣ ਦੋਵੇਂ ਕਰ ਰਹੇ ਨੇ ਮਸਤੀਆਂ ਠੀਕ ਹੈ ਕਿਉਂਕਿ ਇਹ ਜ਼ੋਰ ਮੈਂ ਤਾਂ ਦੱਸਦਾ ਸੀਨੇ ਦੇ ਅੰਦਰ ਇੰਜ ਟੱਕ ਲੱਗਦਾ ਜਿਹਦਾ ਬੰਦੇ ਦੀ ਸ਼ਰਟ ਖੁੱਲੀ ਹੋਏ ਥੱਲੋਂ ਬਨਾਨਾ ਏਰ ਆਉਂਦੀ ਮੈਂ ਤੇ ਮਹਿਰ ਭਾਈ ਦੁੱਖ ਤੇ ਹੋ ਰਿਹਾ ਹੋਣਾ ਕਿ ਨਹੀਂ कुछ ना समझ में आए मैं क्या करूं। अस्सलामुअलैकुम की हाल है मेरे सारे वीरां भरावां दा जनाब भाई बड़े दिन बाद विकास भाई साडी दाड़ थले आए असि आना नहीं भाई काड़े असामल भाई भाव साडी वीडियो वेखदे हन भाई इन्हां सानू पता नहीं दिता ये साडा सरप्राइज यही थी इन्हें सानू कहा जी कुत्ता ढिला बड़ा वा तो इस करके भाजी असं नहीं गए लैन वास्ते क्योंकि अभी पहले बड़े पैसे ला ला के थक चुके हैं मेरा वीर अभी कहना जानवर तंदुरुस्त ही लैना जो वीर तुहाडा जानवर तंदुरुस्त होया रे सानू माड़ी जी मिस कॉल ते मार दियो पता लगे जरा पिंडा वीर सरगोधे तो फॉलो करता सरगोधे वीर जो परदेसा च बैठा वीडियो वेखता अज जा रहे हैं जनाब निकल चले हैं जी कलोनी जो बाहर बाकी अल्लाह खैर करे गल्लां होणगियां सारियां फोन ते नहीं अज वीडियो ते गल्लां होणगियां ते चलिया जनाब वारस भाई ने भी राज मैं फोन किया मैं वारस भाई अभी कितने जाना तुम आओ तो वारस भाई ने भी सरप्राइज देना जनाब उन्होंने मैं दसिया कोई नहीं है मैं आप जरा जाना कि वीडियो बना लीए अभी जाने जानवर लैन वास्ते ठीक है तो एक जानवर मैं अपने वास्ते लैना एक जनाब भाई वारस में लैके देना तो बाकी ये कि हूँ उनके वास्ते सरप्राइज ही है मैं दस मैं वीडियो बना जाना सरगोधे तो जाना कहने मैं चल जाएगा भाई मैं आ जाओ ना उत्थे पहुंच के भाई वारस नूं दसांगे ते नाम तुहाडे वास्ते की सरप्राइज गाना भी लगा तुझे देखा तो ये जाला सलाम अज भाजी तुहाडे वास्ते सरप्राइज आ ठीक है जाके तुहानू पता चलेगा केड़ा सरप्राइज है सही आज बहो आज लो जी वीरो आई ते सरगोधा ही मैं कहना बड़ी दूर हो गया क्यों वारस भाई लोकेशन ही नहीं भाई आने का ना लै रही विकास साहब किन्ना रह गया सफर इधर देखो किन्ना सफर रह गया और लोकेशन ते देखो किन्ना रह गया यार 5 किलोमीटर रह गया 5 किलोमीटर सफर वीरो मुकड़ दा नाल ही लै रहा ठीक है क्योंकि असि आए लोकल जेहड़ा कोई दोस्त फैसलाबाद तो सरगोधे लोकल रोड ते आया आई सावा सारे सारे राह दा वेख लो जा रहे हैं हले तक भी असि वीरे पिंड पहुंचे नहीं ना जो तो पहुंचा तो फिर तुम दिखाने जनाब हले तो राह खजल खराब हो रहे हैं जी जिदा मैं तुम दसदा ना कि कैमरे के सामने मनाजर वेखते कैमरे का बैकग्राउंड नहीं देखते कि बंदा यार खपता किन्ना अज मैं तुम सारा कुछ दिखाला लो जी मेरे वीरो चेक करो जनाब सरगोधे की शान माल्टा ठीक है जी पाकिस्तान टॉप से जा रहा जनाब सरगोधा टोभा जोरो अमैर भाई गए इधर अंदर जनाब ते अमैर भाई नूं आके खोल दे आ ते फिर जनाब तुहानूं शुकल विखाउने आ हां जी वारिस भाई जानवर पसंद आए कि नहीं भाई माशाल्लाह जानवर ते बहुत खूबसूरत है जी हां जी बहुत खूबसूरत है सच्ची गल चले खड़ा होगा तो फिर वेखांगे ना भाई हुणी आके खोलणगे हां फिर सारा जानवर का पता लगू कि की शाय है एदा ही है बाकी माशाल्लाह बहुत खूबसूरत है चलो माशाल्लाह जबैर आदी है जनाब अपना खोलन लगे जोरो को मादी भी अलाक लगा मेरे ख्याल अलाक लगा अलाक खोला मैं जनाब मादी भी तुम विखाने के अपना ना उनका भी थोड़ा जा शौक कराने बैठी जी बलैती मादी ऐ चेक करो हाँ जनाब मादी फड़ो हाँ बाबा जी ने संगली माड़ी जी मत्थे ते कोई वैसे करंट जाया है पट्ठी आए ते कतूरी आ परे नूं कर लो भाजी परे नूं कर लो जरा टोरो ना परे नूं टोरोगे तो टुरूगी ये अंडरग्राउंड ही है पता नहीं
ਵੀ ਲੁੰਡੀ ਕੀਤੀ ਆ। ਹਾਂਜੀ ਵਾਰਿਸ ਭਾਈ ਮਾਦੀ ਕਿਵੇਂ? ਭਾਜੀ ਮਾਦੀ ਤਾਂ ਬਹੁਤ ਅੱਛੀ ਆ ਜੀ। ਹੈ ਤੇ ਨਸਲੀ ਵੀ ਆ। ਸੰਦ ਆਈ ਜੀ ਮਾਦੀ? ਬਹੁਤ ਖੂਬਸੂਰਤ ਆ ਜੀ ਮਾਸ਼ਾਅੱਲਾ। ਚਲੋ ਮਾਸ਼ਾਅੱਲਾ ਜੀ। ਤੇ ਪਿਓਰ ਬਲੈਤੀ ਆ, ਲੱਤੀਆਂ ਨਾਸਾਂ 'ਚ ਕੱਕੀਆਂ ਦੇ ਵਿੱਚ। ਹੁਣ ਜਿਹੜਾ ਲਾਡੀ ਲੋਡੀ ਕਰ ਰਹੀ ਹੈ ਨਾ, ਭਾਜੀ ਨੂੰ ਪੁੱਛ ਲਓ ਛੱਡ ਨਾ ਦਈਏ ਨੇ। ਅੱਜ ਨਾ ਸਿਰ ਵੇਖੋ ਕਿੱਡਾ ਸੋਹਣਾ ਜਿਹਾ ਤੁਰੀ ਦਾ ਆ ਲੈਣ ਦੋ ਨਾ। ਇਹ 7 ਮਹੀਨਿਆਂ ਦੀ ਹੋਈ ਹੈ ਲੈ ਜੀ, ਠੀਕ ਹੈ। ਇਹ ਦੋਸਤੋ ਚੈੱਕ ਕਰੋ, ਵਾਰਿਸ ਭਾਈ ਪਸੰਦ ਆਈ ਜੇ? ਬਹੁਤ ਖੂਬਸੂਰਤ ਆ ਜੀ। ਇਹ ਜਨਾਬ ਇਹੀ ਤੁਹਾਡਾ ਸਰਪ੍ਰਾਈਜ਼ ਸੀ, ਤੁਸੀਂ ਖੋਲੀ ਹੈ, ਤੁਹਾਡੀ ਹੈ। ਬਹੁਤ ਅੱਛੀ ਮਾਦੀ ਹੈ, ਖੂਬਸੂਰਤ ਵੀ ਆ। ਹਾਂ ਬਾਕੀ ਤੁਸੀਂ ਤੋੜ ਇਹ ਦੱਸ ਕੇ ਲੈ ਕੇ ਵੀਡੀਓ ਬਣਾਉਣ ਚੱਲੇ ਆ ਤਾਂ ਕੀ ਆ ਕੇ ਪਤਾ ਲੱਗਾ ਵੀ। ਬਾਬਾ ਮਜ਼ਾ ਹੀ ਹੈ ਵਿਕਾਸ ਭਾਈ। ਗਿਫਟ ਲੈ ਕੇ ਆਏ ਜੇ ਵਿਕਾਸ ਭਾਈ ਜੇ 10 ਦਿਨ ਨੇ ਫੇ ਮਜ਼ਾ ਕਾਹਦਾ ਰਹਿਣਾ ਸੀ, ਕੋਈ ਮਜ਼ਾ ਨਹੀਂ ਸੀ ਰਹਿਣਾ, ਇਦਾਂ ਹੀ ਹੈ ਨਾ। ਹਾਂਜੀ ਅਸਲਾਨ ਭਾਈ ਨੇ, ਅਮੈਰ ਭਾਈ ਵੀ ਜਨਾਬ ਜ਼ੋਰੋ ਲੈ ਕੇ ਵੀ ਆ ਗਏ। ਅਮੈਰ ਭਾਈ ਦੀ ਮੁਹੱਬਤਾਂ ਦਾ ਸ਼ੁਕਰੀਆ ਜਨਾਬ, ਠੀਕ ਹੈ। ਅਮੈਰ ਭਾਈ ਮਾਦੀ ਮੈਂ ਭਾਈ ਵਾਰਸ ਨੂੰ ਗਿਫਟ ਕਰ ਦਿੱਤੀ, ਠੀਕ ਹੈ ਜੀ, ਸਹੀ ਹੈ। ਤੁਸੀਂ ਕੀ ਕਿਹਾ ਯਾਰ ਅਸਲਾਨ ਭਾਈ ਤੁਹਾਡੇ ਨੇ? ਖੋਲੀ ਨਰ ਭਾਈ ਸਾਡਾ ਹੋ ਗਿਆ, ਨਰ ਸਾਡਾ ਵਾ, ਮਾਦੀ ਭਾਈ ਤੁਹਾਡੀ ਹੈ। ਹੁਣ ਖਿੱਲੀ ਜੇ ਮਾਦੀ ਵੀ, ਠੀਕ ਹੈ। ਇਹ ਚੈੱਕ ਕਰੋ ਹਾਂ ਜਨਾਬ, ਮਾਸ਼ਾਅੱਲਾ ਹੁਣ ਮਾਦੀ ਖੁੱਲੀ। ਲੜਦੇ ਤੇ ਨੀ ਨਾ ਆਪਸ ਦੇ ਵਿੱਚ, ਕਿਉਂ ਨੀ ਅਸੀਂ ਵੈਸੇ ਵੀ ਜੁਦਾ ਜੁਦਾ ਕਰ ਦੇਣੇ। ਵਾਰਸ ਭਾਈ ਪਸੰਦ ਆਈ ਨਾ? ਬਹੁਤ ਖੂਬਸੂਰਤ, ਸਹੀ ਦੱਸਿਓ। ਅਖੀਰ ਮਾਦੀ ਆ ਜੀ, ਕਹਦਾ ਹੋ ਗਿਆ ਨਾ। ਸਹੀ ਦੱਸਿਆ ਕਿ ਤੁਹਾਨੂੰ ਅੰਦਾਜ਼ਾ ਆ ਗਿਆ ਕੀ ਕਰਨ ਚੱਲੇ? ਅੰਦਾਜ਼ਾ ਨਹੀਂ ਆਇਆ, ਤੁਸੀਂ ਇਹ ਦੱਸਿਆ ਵੀ ਪਿਆਰ ਹੋ ਕੇ ਬਾਹਰ ਆ ਜਾਓ, ਵੀਡੀਓ ਬਣਾਉਣ ਜਾਣਾ। ਵੀਡੀਓ ਬਣਾਉਣ ਜਾਣਾ? ਵੀਡੀਓ ਬਣਾ ਰਹੇ ਕਿ ਨਹੀਂ ਦੱਸੋ? ਵੀਡੀਓ ਤਾਂ ਬਣਾ ਰਹੇ ਆ, ਤੇ ਬਾਕੀ ਜਿਹੜਾ ਇਹ ਗਿਫਟ ਜਿਹੜਾ ਹੈ ਇਹ ਵੱਡਾ ਹੀ ਹੋਇਆ। ਹਾਂ ਜਿਹੜਾ ਗਿਫਟ ਹੈ, ਕਿਉਂਕਿ ਭਾਈ ਜੀ ਅਸੀਂ ਵਾਰਸ ਭਾਈ ਦਾ ਸਾਡੀ ਬੜੀ ਮੁਹੱਬਤ ਆ ਜਨਾਬ। ਔਰ ਦੂਜੀ ਗੱਲ ਇਹ ਆ ਕਿ ਅਸੀਂ ਵਾਰਸ ਭਾਈ ਕੋਲ ਬੜੀਆਂ ਗੱਲਾਂ ਸਿੱਖੀਆਂ, ਬੜਾ ਕੁਝ ਸਿੱਖਿਆ, ਠੀਕ ਆ। ਠੀਕ ਆ, ਅਸੀਂ ਕੰਮ ਕਰਦੇ ਹਾਂ, ਸ਼ੌਕ ਕਰਦੇ ਹਾਂ, ਬਾਰਾ ਲੈ ਕੇ ਵਾਰਸ ਭਾਈ ਦਾ ਗਲਟਰੀਆਂ 'ਚ ਬੜਾ ਤਜਰਬਾ ਆਇਆ, ਆਹ ਬੱਚੇ ਲੈਣੇ ਆਹ ਗੱਲਬਾਤ ਕਹਿੰਦੀ। ਤੇ ਮੇਰਾ ਦਿਲ ਸੀ ਜਨਾਬ ਕਿ ਭਾਈ ਨੂੰ ਵੀ ਨਾ ਹੁਣ ਮਾਦੀ, ਕਿਉਂਕਿ ਇਹ ਨਾ ਨਾ ਕਹਿਣਾ ਕਿ ਅਰਸਲਾਨ ਭਾਈ ਦੇ ਕੋਲ ਬਿੱਲੀ ਮਾਦੀ ਤੇ ਮੇਰੇ ਕੋਲ ਨਹੀਂ ਹੈਗੀ। ਚਲੋ ਜੀ ਅੱਲਾ, ਹੁਣ ਦੋ ਬਿੱਲੀਆਂ ਹੋ ਗਈਆਂ, ਮੈਂ ਹੁਣ ਦੋ ਬਿੱਲੀਆਂ ਹੋ ਗਈਆਂ, ਦੋ ਬਿੱਲੀਆਂ ਹੋ ਗਈਆਂ ਮਾਸ਼ਾਅੱਲਾ ਜੀ। ਅੱਲਾ ਪਾ ਕੇ ਤੁਹਾਡੇ ਨਸੀਬਾਂ 'ਚ ਕਰੇ ਜਨਾਬੇ ਵਾਲੀ, ਠੀਕ ਹੈ। ਤੇ ਮਹਿਰ ਭਾਈ ਦੀ ਵੇਖੋ ਮੁਹੱਬਤ ਜਨਾਬ, ਪਲੇ ਪਲਾਏ ਜਾਨਵਰ ਜਨਾਬੇ ਵਾਲੀ ਸਾਨੂੰ ਦਿੱਤੇ, ਠੀਕ ਹੈ ਜੀ। ਮਹਿਰ ਭਾਈ ਲਵ ਯੂ ਹੋ ਗਿਆ ਜਨਾਬ, ਸ਼ੁਕਰੀਆ ਜਨਾਬ, ਮੁਹੱਬਤ ਆ ਗਿਆ। ਕੁੱਤਾ ਤੇ ਨਹੀਂ ਨਾ ਪੈਂਦਾ ਇਦਾਂ? ਨਾ ਨਾ ਨਾ, ਇਹ ਲੂਡ ਕਰਿਆ ਸੀ ਤੁਹਾਨੂੰ। ਹਾਂ ਲੂਡ ਨਾ ਨਾ ਕਰੇ, ਠੀਕ ਹੈ, ਤੁਹਾਡੀ ਮੁਹੱਬਤ ਆ ਜਨਾਬ। ਇੱਕ ਭਾਈ ਸਲਾਨ ਹੋਰ ਖੁਸ਼ ਖਬਰੀ ਜੇ, ਕੁੱਤੀ 20 ਨੰਬਰ ਆ ਜੇ। ਹੈ ਮੈਂ 20 ਨੰਬਰ ਆ ਜੇ ਕੁੱਤੀ ਦੀਆਂ, 20 ਨੰਬਰ? ਅੱਛਾ ਨਾਖੂਨ 20 ਆ? ਅੱਛਾ ਅੱਛਾ, ਸਹੀ ਸਹੀ ਸਹੀ। 20 ਨੰਬਰ ਵਾਲਾ ਹਲਕਾ ਨਹੀਂ ਹੁੰਦਾ ਹੁੰਦਾ? ਅੱਛਾ ਹਲਕਾ ਮਤਲਬ ਵੇਟ ਚ? ਨਹੀਂ ਨਹੀਂ, ਕੋਈ ਜ਼ਹਿਰ ਜ਼ੂਰ ਖਾ ਕੇ ਨਾ ਹਲਕਾਇਆ ਨਹੀਂ ਜਾਂਦਾ। ਅੱਛਾ ਅੱਛਾ ਅੱਛਾ, ਵੈਸੇ ਕਹਿੰਦੇ ਸਮਝਦਾਰ ਜਾਨਵਰ ਹੁੰਦਾ। ਚਲੋ ਤੁਸੀਂ ਤਾਂ ਵੈਸੇ ਵੀ ਘਰ ਚ ਰੱਖਣਾ ਸਮਝਦਾਰ ਜਾਨਵਰ ਹੀ ਚੰਗਾ ਜੇ, ਸਹੀ ਦੱਸਿਓ ਭਾਜੀ। ਬਾਕੀ ਬਹੁਤ ਪਸੰਦ ਆਈ ਸ਼ਾ ਮਾਦੀ ਤੇ ਖੂਬਸੂਰਤ ਆ ਜੀ। ਚਲੋ ਮਾਸ਼ਾਅੱਲਾ ਜੀ ਮਾਸ਼ਾਅੱਲਾ, ਤੇ ਚੈੱਕ ਕਰ ਲਓ ਜਨਾਬ, ਠੀਕ ਹੈ। ਹਾਂ ਇਹ ਤੁਹਾਡੀ ਆ, ਖੋਲੀ ਇਹਨਾਂ ਨੇ ਭਾਈ, ਲਾਡੀਆਂ ਦੇ ਲਾਵੇ ਗੱਲ ਕੀ, ਖੋਲੀ ਇਹਨਾਂ ਨੇ ਜਨਾਬ। ਉਹਨ ਪਿਆਰ ਕਰ, ਹੁਣ ਮੈਂ ਥੋੜਾ ਜਿਹਾ ਜ਼ੋਰੋ ਦੀ ਵੀਡੀਓ ਬਣਾ ਲਵਾਂ। ਬਣਾਓ ਬਣਾਓ ਜੀ। ਲਓ ਜੀ ਮਾਸ਼ਾਅੱਲਾ ਦੋਸਤੋ, ਜ਼ੋਰੋ ਚੈੱਕ ਕਰੋ। ਤੇ ਇਹ ਕਿੰਨਾ ਭਾਜੀ, ਕਿੰਨੀ ਦੇਰ ਦਾ ਹੋ ਗਿਆ? ਇਹ ਜੀ ਸਾਲ ਤਾਂ ਹੋ ਗਿਆ, ਸਾਲ ਦਾ ਜਨਾਬ ਹੋ ਗਿਆ। ਤੇ ਜ਼ੋਰੋ ਚੈੱਕ ਕਰੋ, ਜ਼ੋਰੋ ਹੈ ਹੈ ਜ਼ੋਰੋ। ਇਹ ਕੰਨ ਕੰਨ ਤੁਸੀਂ ਕੱਟ ਦਿੱਤੇ ਨੇ ਜ਼ੋਰੋ? ਜ਼ੋਰੋ ਤਾਂ ਬੜਾ ਵਾਕਈ ਜ਼ੋਰ ਮਾਰ ਰਿਹਾ ਭਾਈ, ਇਹ ਤਾਂ ਸਾਨੂੰ ਵੀ ਖਿੱਚੇ ਵੀ ਰਹਿ ਪਵਾਂ। ਜ਼ੋਰੋ ਦੋਸਤੋ ਹੁਣ ਕਮੈਂਟ ਕਰਕੇ ਦੱਸੋ ਪਸੰਦ ਆਇਆ ਜੇ ਜ਼ੋਰੋ ਤੁਹਾਨੂੰ? ਸਾਨੂੰ ਤਾਂ ਮਾਸ਼ਾਅੱਲਾ ਬੜਾ ਪਸੰਦ ਆਇਆ ਜੀ। ਹੈ ਜ਼ੋਰੋ ਸੀਨੇ ਦਾ ਟੱਕ ਇੰਜ ਲੱਗਦਾ ਵਾ, ਮੈਂ ਤਾਂ ਦੱਸਦਾ ਸੀਨੇ ਦੇ ਇੰਜ ਟੱਕ ਲੱਗਦਾ ਜਿੱਦਾਂ ਬੰਦੇ ਦੀ ਸ਼ਰਟ ਖੁੱਲੀ ਹੋਏ ਥੱਲੋਂ ਬਨੈਨਾ ਏਰ ਆਉਂਦੀ, ਉਹ ਇੰਜ ਲੱਗਦਾ ਵਾ। ਸਹੀ ਗੱਲ ਆ, ਵੇਖੋ ਬੇਸ਼ੱਕ ਹੀ ਵੇਖ ਲਓ ਭਾਈ, ਸਾਰਾ ਕੁੱਤਾ ਚਾਕਲੇਟ ਆ, ਸਿਰਫ ਉਹ ਥੱਲੇ ਨਿਸ਼ਾਨ ਲੈਂਦਾ। ਏਦਾਂ ਹੀ ਲੱਗਦਾ ਕਿ ਚਾਕਲੇਟ ਖੱਲੀ ਖੁੱਲ ਗਈ ਤੇ ਥੱਲੋਂ ਚਿੱਟਾ ਨਿਕਲ ਆਇਆ। ਓਏ ਨਾ ਵੀ ਬਈ, ਕਹਿੰਦਾ ਜੁਗਤਾਂ ਕਰਦੇ, ਜ਼ੋਰਾ ਗੁੱਸਾ ਕਰਕੇ ਕਹਿੰਦਾ ਫੈਸਲਾ ਪਾ ਦਈਏ ਜੁਗਤਾਂ ਕਰਦੇ। ਨਹੀਂ ਨਹੀਂ, ਇਹਦਾਂ ਜੁਗਤਾਂ ਨਹੀਂ ਭਾਈ ਕਰਦੇ, ਤੂੰ ਜੋ ਮਰਜ਼ੀ ਕਰ, ਕੁਛ ਨਹੀਂ ਕਹਿੰਦਾ। ਬਸ ਬਸ, ਇਹਨੂੰ ਗੁੱਸਾ ਕਰਤੇ ਹੁੰਦਾ ਵਿਆਹ ਨੂੰ? ਇਹਨੂੰ ਪਤਾ ਲੱਗ ਜਾਣਾ ਕੁਝ ਲੜਨ ਦਾ, ਉਹ ਸਿਖਾ ਦਿਆਂਗੇ ਅਸੀਂ ਇਹਨੂੰ ਵੱਲ। ਉਹ ਜੀ ਹੁਣ ਦੋਵੇਂ ਕਰ ਰਹੇ ਨੇ ਮਸਤੀਆਂ, ਠੀਕ ਹੈ, ਕਿਉਂਕਿ ਇਹ ਜ਼ੋਰੋ ਕੱਲਾ ਰਿਹਾ ਪਹਿਲੇ। ਹੈ ਮਹਿਰ ਭਾਈ ਇਧਰ ਦੱਸੇ, ਤੇਰਾ ਬੱਚਾ ਪਹਿਲੇ ਕੱਲਾ ਪਾਲਿਆ ਸੀ? 6-7 ਮਹੀਨੇ ਦਾ ਹੀ ਤੇ ਕੁੱਤੀ ਲਿਆ ਨੇ ਮਾਦੀ, ਬਾਅਦ ਚ ਲੈ ਗਏ। ਉਹ ਇਹ ਬੋਰ ਹੁੰਦਾ ਰਹਿੰਦਾ ਹੋਣਾ ਕੱਲਾ, ਹੁਣ ਇਹਨੇ ਬੋਰੀਅਤ ਖਤਮ ਹੋ ਗਈ, ਹੁਣ ਕਹਿੰਦਾ ਮੈਨੂੰ ਛੱਡਿਆ ਹੀ ਹੈ ਤੇ ਮੈਨੂੰ ਫਿਰ ਤੁਰ ਲੈਣ ਦਿਓ, ਜਰਾ ਦਸ ਪੈਜ ਲੈਣ ਦਿਓ।
ਪੈਂਦਾ ਪੁੰਦਾ ਨਹੀਂ ਹੈਗਾ ਕਿਸੇ ਨੂੰ ਕੁਛ ਕਹਿੰਦਾ ਨਹੀਂ ਹੈਗਾ। ਅੱਛਾ ਇੱਕ ਗੱਲ ਮੈਰ ਭਾਈ ਹੋਰ ਦੱਸ ਦਿਓ ਯਾਰ, ਇਹ ਇਹ ਮੁਰਗੀਆਂ ਸ਼ੁਰਗੀਆਂ ਜਾਂ ਡੰਗਰਾਂ ਸ਼ੰਗਰਾਂ ਤੇ ਨਹੀਂ ਪੈਂਦਾ? ਹਾਂ ਸਹੀ ਸਹੀ, ਮੈਂ ਉਹ ਕੁਛ ਨਹੀਂ ਕਹਿੰਦਾ, ਬੜੀ ਗੱਲ ਬੜੀ ਅੱਛੀ ਗੱਲ ਆ। ਯਾਨੀ ਮੈਰ ਭਾਈ ਨੇ ਬੜੇ ਲਾਡਾਂ ਨਾਲ ਪਾਲਿਆ ਸੀਗਾ, ਹਾਲਾਂਕਿ ਇਹਨਾਂ ਦੇ ਵਿੱਚ ਦੋਸਤੋ ਬੜਾ ਹੋਈ ਵੀ ਰੌਲਾ ਵੀ ਪੈ ਜਾਂਦਾ ਹੁੰਦਾ, ਕਈ ਵਾਰੀ ਪੈ ਵੀ ਜਾਂਦੇ ਹੁੰਦੇ ਭਾਈ, ਇਹ ਡੰਗਰਾਂ ਡੁੰਗਰਾਂ ਨੂੰ ਵੀ ਪੈ ਜਾਂਦੇ ਆ। ਪੂਰਾ ਦਾ ਖੇਡ ਰਿਹਾ ਵਾਰਸ ਭਾਈ, ਇੱਧਰ ਦੱਸਿਓ ਜਰਾ ਜ਼ੋਰੋ ਕਿਧਰ ਗਿਆ? ਜ਼ੋਰੋ ਪਾਣੀ ਪੂਣੀ ਪੀ ਰਿਹਾ, ਜਰਾ ਪੀ ਲੈਂਦੇ ਮੈਂ। ਲਓ ਜੀ ਵੀਰੋ, ਹੁਣ ਆਖਰੀ ਲੰਮਾ ਹਾਲਤ ਰਹਿ ਗਿਆ ਜੇ ਜ਼ੋਰੋ ਦੇ ਭਾਈ ਦੇ ਨਾਲ ਮੈਲ ਦੇ। ਮਹਿਰ ਭਾਈ ਦੁੱਖ ਤੇ ਹੋ ਰਿਹਾ ਹੋਣਾ ਕਿ ਨਹੀਂ? ਸਾਰੀ ਗੱਲ ਵੇਖੋ ਵੀਰ, ਉਹਨੇ ਨਿਗਾਹ ਜਾ ਬੱਚਾ ਲੈ ਕੇ ਭਾਈ ਨੇ ਪਾਲਿਆ ਯਾਰ, ਬੜਾ ਹੁੰਦਾ ਜਨੂਨ। ਸਾਰੀ ਗੱਲ ਪਰਦੇਸਾਂ ਚ ਭਾਈ ਚੱਲਾ, ਉੱਥੇ ਵੀ ਤੇ ਕਹਿਣਾ ਇਹਨੂੰ ਸਾਹਮਣਾ ਜਾ ਕੇ। ਚਲੋ ਹੁਣ ਵੀਡੀਓ ਛਿੜੀਏ ਤੇ ਵੇਖ ਲਿਆ ਕਰਾਂਗੇ ਕਿ ਨਹੀਂ? ਵੀਡੀਓ ਛਿੜੀਏ ਤੇ ਵੇਖ ਲਿਆ ਕਰਨਾ ਭਾਈ ਨੇ ਜਨਾਬ, ਥੋੜਾ ਅਟੈਚ ਕਰ ਲਓ ਨਾ, ਚੰਗਾ ਹੁੰਦਾ ਜਰਾ, ਫਿਰ ਕਿਤੇ ਤੰਗ ਤੁੰਗ ਹੀ ਨਾ ਕਰੇ। ਲਓ ਜੀ ਵੀਰੋ, ਹੁਣ ਆਖਰੀ ਲਮਹਾਤ ਆ ਗਏ, ਰੁਖਸਤੀ ਵਾਲੇ ਲਮਹਾਤ ਆ ਗਏ। ਲੱਦੋ ਇਹਨੂੰ, ਜ਼ੋਰ ਹੁਣ ਬਿਠਾ ਅੰਦਰ ਗੱਡੀ, ਚੱਲ ਚੱਲ ਅੰਦਰ ਚੱਲ ਅੰਦਰ ਚੱਲ। ਬਾਹਰ ਕੁਛ ਨੀ ਹੋਇਆ ਯਾਰ, ਕੀ ਹੋ ਗਿਆ ਦੱਸ? ਕੀ ਦੁਆਉਣ ਲੱਗੇ ਬਟਾ ਹਾਲਾ ਜੀ, ਮੈਰ ਭਾਈ ਨੇ ਕਿਹਾ ਚੱਕ ਕੇ ਰੱਖਦਾ, ਇਹ ਤੰਗ ਕਰੇਗਾ। ਚਲੋ ਜੀ ਵੇਚੋ ਭਾਜੀ, ਵੇਚੋ ਤੇ ਗੇਟ ਲਾਓ ਤੇ ਮੈਂ ਮੈਰ ਭਾਈ ਨੂੰ ਮਿਲਾਂ ਜਨਾਬ। ਫਿਰ ਉਹ ਜ਼ਬੈਰ ਕੁਛ ਨੀ ਕਹਿੰਦਾ, ਡਰੀ ਡੁਰੀ ਨਾ। ਆਹੋ ਤੂੰ ਨਾ ਡਰੀ, ਇੱਕ ਅੱਧਾ ਬੰਦਾ ਲਿਆਉਣਾ ਚਾਹੀਦਾ ਨਾ ਡਰੇ, ਤੂੰ ਨਾ ਡਰੀ। ਉਹ ਨਹੀਂ ਕੁਛ ਕਹਿੰਦਾ ਯਾਰ, ਕੋਈ ਗੱਲ ਨੀ, ਖੈਰ ਅੱਲਾਹ ਖੈਰ ਕਰੇ। ਬਿੱਲੀ ਸਹੀ, ਮੈਰ ਭਾਈ ਨੇ ਬਿੱਲੀ ਵੀ ਬੈਠੀ ਭਾਈ, ਸਹੀ ਬਿੱਲੀ। ਚਲੋ ਅੱਲਾਹ ਖੈਰ ਕਰੇ, ਜਾਵਾਂਗੇ ਉੱਥੇ। ਓਕੇ ਮੈਰ ਭਾਈ, ਬਹੁਤ ਸ਼ੁਕਰੀਆ ਜਨਾਬ ਤੁਹਾਡਾ, ਲਵ ਯੂ ਹੋ ਗਿਆ ਜਨਾਬ। ਅੱਲਾਹ ਪਾਕ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਕਾਰੋਬਾਰ ਜਨਾਬ ਬਰਕਤ ਪਾਵੇ, ਮਿਹਨਤਾਂ ਕਰੋ, ਠੀਕ ਹੈ ਜੀ। ਤੇ ਪਰਦੇਸਾਂ ਜਾ ਕੇ ਵੀਰ ਨੂੰ ਭੁੱਲ ਨਾ ਜਾਈਏ, ਵੀਡੀਓ ਛਿੜੀਓ ਦੇਖਦੇ ਰਹਿ ਕਰੀਏ, ਠੀਕ ਹੈ? ਸ਼ੁਕਰੀਆ ਮੈਰ ਭਾਈ, ਓਕੇ। ਚਲੋ ਜੀ ਚੱਲੀਏ ਜੀ, ਸਭ ਪਹਿਲੇ ਆਪਣੇ ਘਬਰਾਉਣਾ ਨਹੀਂ ਹੈ। ਵਿਕਾਸ ਭਾਈ ਗੱਡੀ ਮੈਂ ਚਲਾਉਣਾ, ਤੁਸੀਂ ਪਿੱਛੇ ਨਾ ਭਾਈ ਪਿੱਟ ਪੋਲੇ ਭਾਈ, ਬਿਸਮਿਲ੍ਲਾ ਪੜ ਕੇ ਜੀ, ਅੱਲਾ ਖੈਰ ਕਰੇ ਜੀ। ਮੋੜੋ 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 ਗੱਡੀ ਮੋੜੋ ਜਰਾ ਤੁਸੀਂ। ਓਕੇ ਮੈਰ ਭਾਈ, ਲਵ ਯੂ ਹੋ ਗਿਆ, ਅੱਲਾ ਹਾਫਿਜ਼ ਜਨਾਬ, ਸ਼ੁਕਰੀਆ ਜੀ। ਲਓ ਜੀ ਵੀਰੋ, ਫਾਈਨਲੀ ਜਨਾਬ ਸਾਨੂੰ ਪਿੱਟਬੁੱਲ ਵੀ ਮਿਲ ਗਿਆ, ਅਸੀਂ ਲੈ ਕੇ ਨਿਕਲ ਗਏ, ਤੇ ਵਾਰਸ ਭਾਈ ਨੂੰ ਬਿੱਲੀ ਤੂਰੀ ਵੀ ਮਿਲ ਗਈ ਜਨਾਬ, ਤੇ ਦੋਵੇਂ ਕੰਮ ਜੀ ਐਸ ਹੋ ਗਏ ਆ। ਵਾਰਸ ਭਾਈ ਕਰਾ ਦਿਓ, ਖੁਸ਼ ਹੋ ਹੈ ਭਾਈ? ਤੂੰ ਉਹ ਗੱਲ ਕੀ ਈਦ ਹੀ ਆ ਗਏ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਬਾਬਾ ਜੀ, ਯਕੀਨ ਮੰਨਦੇ ਨਹੀਂ ਈਦ ਹੀ ਆ ਤਰੀਕ ਨੂੰ ਬਾਬਾ ਜੀ ਇਹਦਾ ਜ਼ੋਰ ਅਜ਼ਮਾਉਣਾ ਵਾ ਇੱਕ ਵਾਰੀ, ਤੇ ਫੇਰ ਪਤਾ ਲੱਗਣਾ ਕਿ ਜ਼ੋਰ ਕਰਦਾ ਕਿ ਜ਼ੋਰ ਹੈਗਾ ਵੀ ਇਹ ਚ ਕਿ ਨਹੀਂ। ਤੇ ਜ਼ੋਰ ਇਹ ਚ ਪੂਰਾ ਵਾ, ਜਿੱਥੋਂ ਆਇਆ ਵਾ ਰੋਇਲ ਬਲੱਡ ਕੈਨਲ ਦੀ ਬਲੱਡ ਚੱਲਦੀ ਆਂਦੀ ਆ, ਪਹਿਲਾ ਖੈਰ ਕਰੇ ਉਹਨੇ ਜਾਣਨਾ ਹੈ ਜ਼ੋਰ ਪੂਰਾ, ਤੇ ਇਨਸ਼ਾਅੱਲਾ ਵੀ ਜ਼ੋਰ ਪੂਰਾ ਵਿਖਾਏਗਾ ਆਪਣਾ ਮੈਦਾਨਾਂ ਦੇ ਵਿੱਚ, ਵਿੱਚ ਮੈਦਾਨ ਤੇ ਗੱਲ ਹੈਗੀ ਇਨਸ਼ਾਅੱਲਾ ਤਾਲਾ। ਲਓ ਜੀ ਹੁਣ ਅਸੀਂ ਨਿਕਲ ਪਏ ਫਾਈਨਲੀ ਜਨਾਬ, ਬੜੇ ਹੀ ਰਸ਼ ਤੋਂ ਬਾਅਦ ਜਨਾਬ ਅਸੀਂ ਹੁਣ ਕਿਤੇ ਸੁਖੀ ਆਏ ਹਾਂ। ਵਿਕਾਸ ਭਾਈ ਤੁਹਾਡੀ ਤੇ ਕਲੱਚ ਵਾਲੀ ਲੱਤ ਵੀ ਦੁਖਣ ਲੱਗ ਪਈ ਹੋਣੀ, ਰਸ਼ ਵੀਰੋ ਅੰਤਾਂ ਦਾ ਸੀਗਾ, ਠੀਕ ਆ। ਮੇਨ ਬਾਜ਼ਾਰ ਚ ਮੜ ਗਏ, ਲੋਕੇਸ਼ਨ ਲਾਈ ਹੋਈ, ਤੁਹਾਨੂੰ ਪਤਾ ਲੋਕੇਸ਼ਨ ਕਿੱਧਰ ਕਿੱਧਰ ਲੈ ਜਾਂਦੀ ਆ। ਇਹ ਆ ਕਿ ਹੁਣ ਅਸੀਂ ਪੱਧਰੇ ਆ ਗਏ ਹਾਂ ਭਾਈ, ਤੇ ਜ਼ੋਰਾ ਵੀ ਬੜਾ ਪੱਧਰੇ ਹੋ ਕੇ ਬੈਠਾ, ਹੁਣ ਠੰਡੀ ਹਵਾ ਲੱਗੀ ਤੇ ਇਹਨਾਂ ਵੀ ਸਕੂਨ ਹੋਇਆ, ਮੇਰਾ ਦਿਲ ਘਬਰਾਉਣ ਲੱਗ ਪਿਆ ਰਾਜ ਦੇ ਵਿੱਚ, ਲੱਤਾਂ ਲਾ ਕੇ ਹੀ ਨਾ ਬਾਹਰ ਖੜਾ ਹੋ ਗਿਆ। ਮੈਂ ਟਿਕਟੋਕ ਵਾਸਤੇ ਵੀਡੀਓ ਬਣਾਈ ਸੀ, ਮੈਂ ਕਿਹਾ ਟਿਕਟੋਕ ਤੇ ਲਾਵਾਂਗੇ, ਤੇ ਇਹ ਚੈੱਕ ਕਰੋ ਜਨਾਬ ਵਾਲੀ ਜਾ ਰਹੇ, ਅੱਲਾ ਖੈਰ ਕਰੇ। ਵੇਖਿਆ ਹਲੇ ਗੱਲ ਹੀ ਕੀਤੀ ਸ਼ੀਸ਼ੇ ਦੀ ਤੇ ਭੱਜ ਕੇ ਬਾਹਰ ਹੋ ਗਿਆ, ਪਤਾ ਨਹੀਂ ਕਿਹੜੀ ਜਿਹੀ ਨਜ਼ਰ ਆ ਗਈ ਉਹਨੂੰ ਬਾਹਰ, ਕੁਛ ਵੀ ਨਹੀਂ ਹੈਗਾ ਬਾਹਰ। ਥੱਲੇ ਆ ਜਾ, ਬੂਦੋ ਦੇ ਪਿੱਛੇ ਬੈਠੀ ਹੋਈ ਹੈ ਜੈਨੀ ਤੇ, ਐਨ ਕਰੋ ਜ਼ੋਰੋ ਤੋਂ। ਲਓ ਜੀ ਜ਼ੋਰੋ ਚੈੱਕ ਕਰੋ ਜੀ, ਗੁੱਡ ਨਾਈਟ ਇੰਜੋਏ ਕਰ ਰਿਹਾ ਜੀ, ਅੱਲਾ ਖੈਰ ਕਰੇ।
ਤੇ ਵੀਰੋ ਅਸੀਂ ਜਾ ਰਹੇ ਹਾਂ ਜਨਾਬ ਹੁਣ ਵਾਪਸ ਫੈਸਲਾਬਾਦ ਇਸ ਟਾਈਮ ਅਸੀਂ ਚਨਿਓਟ ਪਹੁੰਚੇ ਹਾਂ ਤੇ ਰਸਤੇ ਦੇ ਵਿੱਚ ਰੁਕੇ ਸੀਗੇ ਆਪਣੇ ਸਦਾਕਤ ਸਾਹਿਬ ਆਪਣੇ ਬਹੁਤ ਅੱਛੇ ਦੋਸਤ ਆ ਜਨਾਬ ਬੜਾ ਅੱਛਾ ਸ਼ੌਕ ਕਰਦੇ ਬੋਲੀਆਂ ਦਾ ਇਨਸ਼ਾਅੱਲਾ ਨੈਕਸਟ ਵਲੌਗ ਤੁਹਾਨੂੰ ਉਹਨਾਂ ਦਾ ਸ਼ੌਕ ਦਿਖਾਵਾਂਗਾ ਉਹਨਾਂ ਦੇ ਕੋਲ ਮਾਸ਼ਾਅੱਲਾ ਬੜੇ ਅੱਛੇ ਅੱਛੇ ਬੋਲੀ ਡੌਗਸ ਨੇ ਤੇ ਕਮੈਂਟਸ ਕਰਕੇ ਦੱਸਿਓ ਅੱਜ ਦਾ ਵਲੌਗ ਕੈਸਾ ਲੱਗਿਆ ਔਰ ਜ਼ੋਰੋ ਔਰ ਜੈਨੀ ਦੋਸਤੋ ਤੁਹਾਨੂੰ ਕੈਸੀ ਲੱਗੀ ਜਨਾਬ ਤੇ ਹੁਣ ਦੁਆ ਵੀ ਕਰੀਓ ਅੱਲਾਹ ਪਾਕ ਨਸੀਬਾਂ 'ਚ ਕਰੇ ਇਨਸ਼ਾਅੱਲਾ ਤਾਲਾ ਹੈ ਕਿ ਆਪਣਾ ਅੱਛਾ ਸ਼ੌਕ ਹੋਏਗਾ ਜਿੱਦਾਂ ਤੁਹਾਡਾ ਵੀਰ ਕਹਿੰਦਾ ਦਾ ਸ਼ੌਕ ਹੋਏਗਾ ਤੇ ਤੁੰਨ ਕੇ ਹੋਏਗਾ ਤੇ ਲਾਈਕ ਤੇ ਕਮੈਂਟ ਲਾਜ਼ਮੀ ਕਰੀਓ ਇਨਸ਼ਾਅੱਲਾ ਮਿਲਾਂਗੇ ਨੈਕਸਟ ਸੋਹਣੇ ਜਿਹੇ ਵਲੌਗ ਦੇ ਨਾਲ ਤੇ ਦੁਆ ਆਪਣੇ ਵੀਰ ਨੂੰ ਦੁਆਵਾਂ ਯਾਦ ਰੱਖਿਆ ਕਰੋ ਜਿਹੜੇ ਦੋਸਤ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਰੈਗੂਲਰ ਅਪਡੇਟਸ ਤੁਹਾਨੂੰ ਮਿਲਦੇ ਰਹਿਣ ਅੱਲਾਹ ਹਾਫਿਜ਼।